Hello friends. So today in this video, in this lecture, we are going to discuss the interrogative as well as negative sentences of past indefinite in case of voice, that is active passive ਜਿਹੜੀ ਹੈਗੀ ਹੈ past indefinite ਦੀ ਜਿਹੜੇ ਸਾਡੇ simple interrogative ਨੇ ਤੇ negative ਨੇ, ਮਤਲਬ ਉਹ ਵਾਲੇ ਪ੍ਰਸ਼ਨ ਉਦਾਂ ਦੇ ਸੈਂਟੈਂਸ ਜਿਨ੍ਹਾਂ ਦਾ ਉੱਤਰ हाँ या ना ਦੇ ਵਿੱਚ ਹੋ ਸਕਦਾ ਹੈ, ਮਤਲਬ ਜਿਨ੍ਹਾਂ ਦੇ ਵਿੱਚ ਵਾਈ ਨਹੀਂ ਲੱਗਦਾ। ਠੀਕ ਹੈ, ਜਿਸ ਤਰ੍ਹਾਂ ਅਸੀਂ ਇਹ ਕਹਿੰਦੇ ਆ ਮਤਲਬ ਕਿ ਕੀ ਤੁਸੀਂ ਚਾਹ ਪੀਤੀ, ਕੀ ਤੁਸੀਂ ਖਾਣਾ ਖਾ ਲਿਆ, ਕਿ ਤੁਸੀਂ ਖਾਣਾ ਨਹੀਂ ਖਾਧਾ, ਇਹਦਾ ਉੱਤਰ ਯੈਸ ਜਾਂ ਨੋ ਦੇ ਵਿੱਚ ਹੋ ਸਕਦਾ ਹੈ। ਤਾਂ ਅਸੀਂ ਹੈਡਿੰਗ ਵਿੱਚ ਦਿੱਤਾ ਹੈ ਪਾਸਟ ਇੰਡੈਫਿਨਿਟ ਟੈਂਸ ਇੰਟਰੋਗੇਟਿਵ ਐਜ਼ ਵੈਲ ਐਜ਼ ਨੈਗੇਟਿਵ, ਕਿਉਂਕਿ ਇਸੇ ਐਕਸਰਸਾਈਜ਼ ਦੇ ਵਿੱਚ ਹੀ ਅਸੀਂ ਇੰਟਰੋਗੇਟਿਵ ਤੇ ਨਾਲ ਜਿਹੜਾ ਇੰਟਰੋਗੇਟਿਵ ਵੀ ਹੈ ਤੇ ਨੈਗੇਟਿਵ ਵੀ ਹੈ, ਉਹ ਸਾਰੀਆਂ ਕੈਟੇਗਰੀਆਂ ਮਤਲਬ ਕਿਉਂਕਿ ਸੌਖੇ ਸੈਂਟੈਂਸ ਹੈਗੇ ਨੇ, ਅਸੀਂ ਇੱਕੋ ਐਕਸਰਸਾइज ਦੇ ਵਿੱਚ ਇਹਨਾਂ ਨੂੰ ਡਿਸਕਸ ਕਰ ਦਿਆਂਗੇ। ਤਾਂ ਰੂਲ ਇਹਦਾ ਕੀ ਹੈਗਾ ਕਿ ਸਭ ਤੋਂ ਪਹਿਲਾਂ ਅਸੀਂ ਵਾਜ ਜਾਂ ਵਰ ਲਗਾਵਾਂਗੇ। ਠੀਕ ਹੈ, ਤਾਂ ਉਸ ਤੋਂ ਬਾਅਦ ਜੇ ਸੈਂਟੈਂਸ ਸਾਡਾ ਨੈਗੇਟਿਵ ਹੈ, ਉਹਦੇ ਵਿੱਚ ਨੈਗੇਟਿਵ ਨੋਟ ਵੀ ਲੱਗਾ ਹੈ, ਤਾਂ ਅਸੀਂ ਸਟਾਰਟਿੰਗ ਦੇ ਵਿੱਚ ਹੀ ਵਾਜ਼ੰਟ ਜਾਂ ਵਰੰਟ ਅਸੀਂ ਲਗਾ ਸਕਦੇ ਹਾਂ। ਜਾਂ ਦੂਸਰਾ ਤਰੀਕਾ ਇਹ ਹੈ ਕਿ ਅਗਰ ਤੁਸੀਂ ਖੋਲ ਕੇ ਲਗਾਉਣਾ ਹੈ ਤਾਂ ਅਲੱਗ-ਅਲੱਗ ਲਗਾਉਣਾ ਹੈ, ਤਾਂ ਵਾਜ ਜਾਂ ਵਰ ਸ਼ੁਰੂ ਦੇ ਵਿੱਚ ਲਗਾਵਾਂਗੇ, ਤਾਂ ਉਸ ਤੋਂ ਬਾਅਦ ਆਬਜੈਕਟ ਲਗਾਵਾਂਗੇ, ਉਸ ਤੋਂ ਬਾਅਦ ਨੋਟ लगेगा, फिर वर्ब की थर्ड फॉर्म लगेगी, फिर बाई एंड फिर सब्जेक्ट। लेकिन तुसी ये कोशिश करो क्योंकि ये वाला जो तरीका है ये आसान है, इकट्ठे लगे थे और ये शॉर्टकट तरीका है, तुसी इसे अडॉप्ट करना है। ਤਾਂ ਕੀ ਹੈਗਾ ਹੈ, ਆਓ ਅਸੀਂ ਪਹਿਲਾ ਸੈਂਟੈਂਸ ਲੈਣੇ ਹੈਗੇ ਆ, ਜਿੱਦਾਂ ਕਿ ਲਿਖਿਆ ਹੈ ਡਿਡ ਹੀ ਏਮ ਐਟ ਦਾ ਹੇਅਰ। ਹੇਅਰ ਦਾ ਮਤਲਬ ਜਿਹੜਾ ਅਸੀਂ ਜਿਹੜੀ ਤੁਸੀਂ ਕਹਾਣੀ ਸੁਣੀ ਹੋਗੀ ਦ ਹੇਅਰ ਐਂਡ ਦਾ ਟੌਰਟਵਾਈਸ, ਖਰਗੋਸ਼ ਐਂਡ ਕਛੂਆ। ਠੀਕ ਹੈ, ਸੋ ਡਿਡ ਹੀ ਏਮ ਐਟ ਦਾ ਹੇਅਰ, ਤਾਂ ਦੇ ਕੀ ਉਸਨੇ ਖਰਗੋਸ਼ ਤੇ ਨਿਸ਼ਾਨਾ ਲਗਾਇਆ। ਤਾਂ ਕਿਉਂਕਿ ਇੱਥੇ ਡਿਡ ਲੱਗਾ ਹੈ, ਡਿਡ ਲੱਗਣ ਕਰਕੇ ਇੱਥੇ ਫਾਰਮ ਜਿਹੜੀ ਹੈਗੀ ਹੈ ਫਸਟ ਲੱਗੀ ਹੈਗੀ ਹੈ। ਅਗਰ ਅਸੀਂ ਸਿੰਪਲ ਸੈਂਟੈਂਸ ਪੋਸਟ ਕਰੋ ਬਣਾਉਣਾ ਹੈ ਕਿ ਉਸਨੇ ਸ਼ੇਰ ਤੇ ਨਿਸ਼ਾਨਾ ਲਗਾਇਆ, ਤੁਹਾਡੀ ਹਿੰਦੀ ਦੇ ਵਾਸਤੇ ਤਾਂ ਇਹ ਫਿਰ ਬਣੇਗਾ ਸਿੱਧੀ ਸੈਕੰਡ ਫਾਰਮ ਲੱਗੇਗੀ ਹੀ ਏਮਡ ਐਟ ਦਾ ਹੇਅਰ। ਠੀਕ ਹੈ, ਤਾਂ ਇੰਟਰੋਗੇਟਿਵ ਵਾਸਤੇ ਡਿਡ ਅੱਗੇ ਲੱਗ ਗਿਆ, ਤਾਂ ਅਕੋਰਡਿੰਗਲੀ ਰੂਲ ਦੇ ਮੁਤਾਬਕ ਅਸੀਂ ਵਾਜ਼ ਲਗਾਵਾਂਗੇ ਔਰ ਉਸ ਤੋਂ ਬਾਅਦ ਸਾਡਾ ਆਬਜੈਕਟ ਕੀ ਹੈਗਾ ਇਹਦੇ ਵਿੱਚ ਹੇਅਰ, ਵਾਜ਼ ਦਾ ਹੇਅਰ, then what will be third form aim at ਜਿਹੜੀ ਪ੍ਰੈਪੋਜੀਸ਼ਨ ਹੈ, was the hair aimed at by him। he ਜਿਹੜਾ ਹੈਗਾ ਸਾਡਾ ਇਹਦੇ ਵਿੱਚ ਸਬਜੈਕਟ ਹੈ, ਤਾਂ was the hair aimed at by him। ਤਾਂ ਇਸੇ ਸੈਂਟੈਂਸ ਨੂੰ ਤੁਹਾਡੀ ਸਹੂਲਤ ਵਾਸਤੇ ਅਸੀਂ ਇਸੇ ਸੈਂਟੈਂਸ ਦਾ ਨੈਗੇਟਿਵ ਬਣਾਇਆ ਹੈ। ਧਿਆਨ ਦਿਓ ਕਿਉਂਕਿ ਇਹਦੇ ਵਿੱਚ ਵੀ ਡਿਡ ਲੱਗਾ ਹੈ, ਇਹਦੇ ਵਿੱਚ ਵੀ ਡਿਡ ਲੱਗਾ, ਦੋਨਾਂ ਦੇ ਵਿੱਚ ਫਾਰਮ ਪਹਿਲੀ ਆਏਗੀ। ਠੀਕ ਹੈ, ਕਿਉਂਕਿ ਇਹ ਹੈਗਾ ਪਾਸਟ ਇੰਡੈਫਿਨਿਟ ਹੈ, ਤਾਂ ਅਸੀਂ ਇਹਦਾ ਵੀ ਸਟਾਰਟਿੰਗ ਦੇ ਵਿੱਚ ਹੀ ਡਿਡਨਟ ਨਾਲ ਇਹਨੂੰ ਬਣਾਤਾ, ਡਿਡਨਟ ਹੀ ਏਮ ਐਟ ਦਾ ਹੇਅਰ। ਧਿਆਨ ਦਿਓ ਇਹ ਸੈਂਟੈਂਸ ਨੂੰ ਅਗਰ ਤੁਸੀਂ ਡਿਡ ਤੇ ਨੋਟ ਨੂੰ ਅਗਰ ਤੁਸੀਂ ਅਲੱਗ-ਅਲੱਗ ਲਗਾਉਣਾ ਚਾਹੁੰਦੇ ਹੋ ਤਾਂ ਇਹ ਸੈਂਟੈਂਸ ਇਸ ਤਰ੍ਹਾਂ ਹੀ ਬਣ ਸਕਦਾ ਹੈ, ਡਿਡ ਹੀ ਨੋਟ ਏਮ ਐਟ ਦਾ ਹੇਅਰ। ਇਹ ਵੀ ਠੀਕ ਹੈ, ਲੇਕਿਨ ਤੁਸੀਂ ਕਿਉਂਕਿ ਅਗਰ ਅਸੀਂ ਸਪੋਕਨ ਫਾਰਮ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਸ਼ਾਰਟਕਟ ਤਰੀਕਾ ਚੱਲਦਾ ਹੈਗਾ ਹੈ ਡਿਡਨਟ। ਠੀਕ ਹੈ, ਤਾਂ ਤੁਸੀਂ ਇਸੇ ਨੂੰ ਅਡਾਪਟ ਕਰਨਾ ਹੈ, ਡਿਡਨਟ ਹੀ ਏਮ ਐਟ ਦਾ ਹੇਅਰ। ਤਾਂ ਰੂਲ ਦੇ ਮੁਤਾਬਕ ਅਸੀਂ ਸਭ ਤੋਂ ਪਹਿਲਾਂ ਵਾਜ਼ਨਟ, ਕਿਉਂਕਿ ਨੈਗੇਟਿਵ ਆ ਗਿਆ, ਅਸੀਂ ਬਣਾਤਾ ਵਾਜ਼ਨਟ ਦਾ ਹੇਅਰ ਏਮਡ ਐਟ ਬਾਈ ਹਿਮ। ਸਭ ਤੋਂ ਪਹਿਲਾਂ ਵਾਜ਼ਨਟ, ਉਸ ਤੋਂ ਬਾਅਦ ਆਬਜੈਕਟ ਹੇਅਰ, ਉਸ ਤੋਂ ਬਾਅਦ ਵਰਬ ਦੀ ਥਰਡ ਫਾਰਮ ਏਮ ਐਟ ਜਿਹੜੀ ਪ੍ਰੈਪੋਜੀਸ਼ਨ ਹੈ ਬਾਈ ਹਿਮ। ਇਸ ਨੂੰ ਅਗਰ ਤੁਸੀਂ ਅਗਰ ਖੋਲ ਕੇ ਲਿਖਣਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਲਿਖ ਸਕਦੇ ਹੋ ਕਿ was the hair not aimed at by him। ਇਹ ਵੀ ਠੀਕ ਹੈ। ਠੀਕ ਹੈ, ਤਾਂ ਇੱਥੇ ਜਿਹੜਾ ਅਸੀਂ ਸ਼ਾਰਟਕਟ ਤਰੀਕਾ ਵਰਤਿਆ ਇਹ ਵੀ ਠੀਕ ਹੈ, ਇਸ ਨੂੰ ਕੋਈ ਗਲਤ ਨਹੀਂ ਕਰ ਸਕਦਾ। ਇਸੇ ਤਰੀਕੇ ਨਾਲ ਸੈਂਟੈਂਸ ਨੰਬਰ 3 did his father pay the fees। ਠੀਕ ਹੈ, ਇਹ ਕੀ ਉਸਦੇ ਪਿਤਾ ਨੇ ਫੀਸ ਭਰ ਦਿੱਤੀ। ਠੀਕ ਹੈ, ਤਾਂ ਇਹਦੇ ਵਿੱਚ ਫਿਰ ਅਸੀਂ ਜਿਹੜਾ ਹੈਗਾ ਫੀਸ ਸਾਡਾ ਆਬਜੈਕਟ ਹੈ, ਸਭ ਤੋਂ ਪਹਿਲਾਂ ਵਾਜ਼ ਲਗਾਵਾਂਗੇ, ਤਾਂ ਵਾਜ਼ ਦਾ ਫੀਸ ਪੇਡ ਬਾਈ ਹਿਸ ਫਾਦਰ। ਪੇ ਇੱਥੇ ਫਸਟ ਫਾਰਮ ਲੱਗੀ ਹੈ, ਇੱਥੇ ਸੈਕੰਡ ਫਾਰਮ ਵੀ ਉਹੀ ਹੈ ਪੇ ਦੀ, ਪੇ ਪੇਡ ਪੇਡ। ਠੀਕ ਹੈ, ਤਾਂ ਵਾਜ਼ ਦਾ ਫੀਸ ਪੇਡ ਬਾਈ ਹਿਸ ਫਾਦਰ। ਓਕੇ, ਤਾਂ ਚੌਥਾ ਸੈਂਟੈਂਸ ਇਸ ਨੂੰ ਫਿਰ ਅਸੀਂ ਨੈਗੇਟਿਵ ਕਰਤਾ ਹੈ, ਡਿਡਨਟ ਹਿਸ ਫਾਦਰ ਪੇ ਦਾ ਫੀਸ। ਇਸ ਦਾ ਨੈਗੇਟਿਵ, ਤਾਂ ਇਸ ਨੂੰ ਅਸੀਂ ਖੋਲ ਕੇ ਲਿਖਣਾ ਹੈ, ਇਹ ਬਣ ਜਾਏਗਾ ਡਿਡ ਹਿਸ ਫਾਦਰ ਨਾਟ ਪੇ ਦਾ ਫੀਸ। ਠੀਕ ਹੈ, ਇਸ ਤਰੀਕੇ ਨਾਲ ਫਿਰ ਅਸੀਂ ਵਾਜ਼ਨਟ ਨਾਲ ਸ਼ੁਰੂ ਕਰਤਾ ਇਹਨੂੰ, ਵਾਜ਼ਨਟ ਆਬਜੈਕਟ ਹੈਗਾ ਫੀਸ, ਵਾਜ਼ਨਟ ਦਾ ਫੀਸ ਪੇਡ ਬਾਈ ਹਿਸ ਫਾਦਰ, ਜਾਂ was the fees not paid by his father। then comes did they make a noise, ਕੀ ਉਹਨਾਂ ਨੇ ਸ਼ੋਰ ਮਚਾਇਆ, ਕੀ ਉਹਨਾਂ ਨੇ ਸ਼ੋਰ ਕੀਤਾ। ਤਾਂ noise ਸਾਡਾ ਆਬਜੈਕਟ ਹੈ,
ਇੱਥੇ ਆਏਗਾ was a noise made by them, ਠੀਕ ਹੈ। ਉਸ ਤੋਂ ਬਾਅਦ ਇਸੇ ਨੂੰ ਨੈਗੇਟਿਵ ਕਰਤਾ ਸੀ didn't they make a noise, ਠੀਕ ਹੈ। ਤਾਂ ਇਸੇ ਨੂੰ ਸਪੋਜ਼ ਕਰ ਅਸੀਂ ਸਿੰਪਲ ਸੈਂਟੈਂਸ ਬਣਾਉਣਾ ਹੈ, ਤੁਹਾਡੀ ਜਾਣਕਾਰੀ ਵਾਸਤੇ ਡਿਸਕਸ ਕਰੀਏ ਕਿ ਇਹਦਾ ਹੋਇਆ ਕਿ ਉਹਨਾਂ ਨੇ ਸ਼ੋਰ ਕੀਤਾ। ਅਗਰ ਅਸੀਂ ਸਿੰਪਲ ਬਣਾਉਣਾ ਹੈ ਉਹਨਾਂ ਨੇ ਸ਼ੋਰ ਕੀਤਾ ਤਾਂ ਫਿਰ ਇਹ ਬਣੇਗਾ they made a noise, ਦੇਖ ਦੀ ਸਾਈਡ ਫਾਰਮ ਲੱਗੇਗੀ। ਤਾਂ did ਦੇ ਲੱਗਦੇ ਫਾਰਮ ਪਹਿਲੀ ਹੋ ਗਈ didn't they make a noise, ਤਾਂ wasn't ਸ਼ੁਰੂ ਦੇ ਵਿੱਚ ਹੀ ਅਸੀਂ ਨੋਟ ਇੱਥੇ ਲਗਾਤਾ wasn't a noise made by them। ਜੇ ਤੁਸੀਂ ਇਹਨੂੰ ਖੋਲ ਕੇ ਲਿਖਣਾ ਹੈ ਤਾਂ ਬਣ ਜਾਏਗਾ was a noise not made by them। ਓਕੇ, ਸੋ ਇਸ ਐਕਸਰਸਾਈਜ਼ ਦੇ ਵਿੱਚ ਅਸੀਂ ਇੰਟਰੋਗੇਟਿਵ ਤੇ ਨੈਗੇਟਿਵ ਪਾਸਟ ਇੰਡੈਫਿਨਿਟ ਦੀ ਜਿਹੜੀ ਅਸੀਂ ਵੌਇਸ ਜਿਹੜੀ ਹੈਗੀ ਆ ਕਿਸ ਤਰ੍ਹਾਂ ਚੇਂਜ ਕਰਨੀ ਹੈ ਉਹ ਅਸੀਂ ਡਿਸਕਸ ਕਰ ਦਿੱਤੀ ਹੈਗੀ ਹੈ। I think these sentences were very simple sentence, and in case you have any doubt, any query, any problem, you can write down in the comment box and you will get the answer online. So that's all for today's lecture. Thank you and have a great day.